सत श्री अकाल जी, सांझा टीवी देखण वाले तमाम दर्शकों और प्रोग्राम खास मुलाकात दे विच तुहाडा सारयां दा निघा स्वागत। मैं हरप्रीत सिंह धालीवाल। पंजाबी इंडस्ट्री दा इस तरह दा दौर आया जिसने कमर्शियलाइजेशन तो लैके फिर इस तरह दे दौर दे विच इस वेले दाखला लिया कि जदों संजीदगी वालियां फिल्मां भी बणनियां शुरू हो गईयां ने। उन्हां संजीदगी दे दौर दे विच बहुत सारे साडे सज्जण जिहड़े इनिशिएटिव लै रहे ने कि इस इंडस्ट्री नूं, इस खेतर नूं एक बखरे मुकाम ते लिजाया जावे। आपां जाणदे हां कि वख-वख थावां ते चाहे साउथ दा मीडिया होवे, भावें जिसनूं बॉलीवुड कहता जांदा, उन्होंने वख्खरियां पैड़ां पाईआं ने। अज मेरा सारा कुछ इस विख्यान करन दा मकसद ये है कि पंजाबी इंडस्ट्री दा जिहड़ा एक नवां दौर शुरू हो रहा है, इस दौर दे विच बहुत सारियां मीनिंगफुल ओह फिल्मां बन लगियां ने जिहड़ियां साडे समाज दे विच बहुत सारे इस तरह के किरदार जिहड़े अणगौले रह गए, जिहड़े साडे हीरे सी, उन्हां हीरियां दी पहचान करना और इस इंडस्ट्री दे विच उस तरीके दे नाल पैसा लाउणा, ये जिगरे वाले बंदियां दा काम हुंदा। अज मेरे नाल इस स्टूडियो दे विच खास तौर पर वह शख्सियतां मौजूद ने जिन्हां ने एक बहुत ही खूबसूरत फिल्म जिसका नाम है पद्मश्री कौर सिंह, उसका निर्माण किया और उस फिल्म दे विच की खासियत है देखण नूं और वो फिल्म पंजाबियों वास्ते क्यों इन्नी अहम होनी चाहिए है, ये सारिया गल्लां साडी स्टार कास्ट और उन्होंने निर्माता तो पुछांगे। सब तो पहला आ जाओ आप इस स्टूडियो दे विच उन्हां दी स्टार कास्ट का स्वागत करते हैं, जिन्हां विच सब तो पहला तो करम बाट जी थोड़ा स्टूडियो दे विच निघा स्वागत, फिर राज काकड़ा साहब थोड़ा दोवां दा ही स्टूडियो दे विच पहला तो सब तो निघा स्वागत। सत श्री अकाल जी, सांझा टीवी देख रहे सारे नूं मेरे वल्लों प्यार भरी सत श्री अकाल। और खास तौर पर जेकर मैं कह कि इस इंडस्ट्री का जिहड़ा नवा बदलाव आया है, क्योंकि इत्थे तां वध तों वध कॉमेडी फिल्मां दा एक रुझान चलिया आउंदा सी, क्योंकि उस दे विच लगदा सी कि 100% इस फिल्म ने कमाई कर जानी है, फिर तुहाडे वर्गा एडा हौसला लेना ते इस तरह का हटमा एक सब्जेक्ट लैके फिल्म बनाउण दा परपज की है। देखो जदों कौर सिंह की स्टोरी मेरे कॉन्टैक्ट आई सी, जदों पिछे कुछ बीमार हुई सी उदों शाहरुख खान ने पैसे देते, बॉम्बे वाला डायरैक्टर गया, उन्हें जाके पिंड च उन्हां दी गलबात दा पता कीता, उन्हां नूं एक बड़ी एक स्टोरी लगी, इन्ना दर्द लग्या ते उन्होंने जदों मैनू सुनाई तो मैनू बहुत ज़्यादा दिलों अन्न लगी ना, भी जिवें सट भी यार साढ़े पंजाब दा कौर सिंह कला बंदा जिहड़ा 100 करोड़ की आबादी के कला उठ के मुहम्मद अली तक नाल मैच खेडिया हो तो जीवनी की संघर्ष है ना, उन्हें जीवनी दे विच की कुछ आया, इन्ना कुछ अर्जुन अवॉर्डी, पद्माश्री अवॉर्डी, 11 गोल्ड मैडल जितते, इन्ना कुछ विन करन तो बाद सिचुएशन की हुई, किवें इंडियन सिस्टम ने उन्होंने उन्होंने जिहड़ी रीढ़ की हड्डी उन्होंने उदी ब्रेक की, उवें स्टोरी मक्खण सिंह की है। मक्खण सिंह ने मतलब कि उन्होंने मिल्खा सिंह भी हराता सीगा, उवें ही फिर 2-4 होर बंदियां दी है। सो मैनूं इक लग्गिया भी ये हरेक उरे जिहड़ा कोई बंदा इस सिस्टम च उठदा है, ये हरेक इंसान की कहानी है जिहड़ा किसी ना किसी तरीके नाल उस सिस्टम का शिकार हुंदा है। सो मैनू क्योंकि आप भी जो कॉलेजों स्कूलों जिते उत्तर पढ़े आप देखिए भी किन्नी तरह की होर चीज़ा उत्थे चलदियाँ, लाइन चो पिछों आके पैसे दे के आपके काम करा जाता, तो काम नहीं हुंदा, फाइल इतों जाके इतने चली जाती, इतों जाके उत्थे चली जाती है ना, वो एक सिस्टम है। तो असी जदों फील किया भी ये सिस्टम कित ना कि सानू नुकसान पहुँचा रहा है, तो बीइंग पंजाबी होने मैं अपनी जिम्मेवारी समझी भी मैं ये चीज़ को अंतरराष्ट्रीय पद्धर से ले आके पेश करना चाहना सारे सामने। बहुत खूबसूरत तुसी लफ्ज कहे आ। देखो बाट साहब थोड़े नाल मैं इस तो अगे बदा, पहला तो राज काकड़ा जी, राज काकड़ा जी थोड़ा ना हर बच्चे बच्चे की जबान तो इस करके है क्योंकि समाज के बच्च और पंजाबी के प्रति जिस संजीदगी दे नाल पहला तुसी लिखिया, फिर तुसी गायकी दे खेत्र च भी आ गए, उत्थे भी बड़ा अहम ते समाज ते वो चोट कीती, तुहाडियां कीतियां गल्लां कई साल बाद लोकां नूं जदों किसानी संघर्ष शुरू होया फिर सब ने याद किया कि राज काकड़ा वर्गी शख्सियत बड़ी देर पहला लिख की सी। इस फिल्म दे नाल जुड़न दा सबब पहला तो साडे नाल सांझा करो, फिर आपां अगे वधदे। बाट साहब ने जदों मैनूं दस्सिया कि आपां पद्म श्री कौर सिंह हुणा ते फिल्म बना रहे हां जी, ते मेरे लिए बहुत वधिया खबर सी क्योंकि असी भी उस जिले तो बिलोंग करते हैं संगरूर तो। सो सच्ची गल दसा, पता सी उन्हां बारे के एक बॉक्सर होए आ, एक एडा वड्डा नायक आ हिंदुस्तान दा जी, जिन्हें दुनिया भर दे विच बॉक्सिंग दे विच एडा नाम कमाया आ, ते ओह संगरूर तो साढ़े पिंडां दे लागे ने, पर वो जिहड़ियां त्रासदियां दुखां तां जिहड़ा पिछे लुकिया होया वो ज़्यादा नहीं सी पता।
पर जदों असी फिल्म के नाल जुड़ते हैं तो फिर पता लगता कि भी एक नायक जिहड़ा जिहदे बारे साडे बच्चे बच्चे नूं पता होना चाहिए सी अज ते असी उन्हां तों इन्ना चंगी तरह वाकफ नहीं आ जिन्ने होने चाहिए सीगे। सो मैं समझदा भी जदों ये फिल्म बन लगी सब तो वध खुशी जदों असी कौर सिंह होरां नूं मिले सैट ते उस तों पहला प्रैस कॉन्फ्रेंस कीती तां भी मैं कहना भी इदां दे नायक इदां परदे पिछे एकदम चले जाण उस सानू इन्ना ये साडे असली नायक ने ते इन्हां तों अगलियां पीढ़ियां ने सीध लैनी हुंदी आ कि जिन्हां ने इन्ना वड्डा नाम कमाया मेहनत करके तां उह अगली जनरेशन नूं बहुत कुछ दे सकदे हुंदे आ। सो ये कितना ना कितना मैनूं चीज़ दुख भी दिंदी आ कि एडा वड्डा नायक जिहड़ा आ उह किस तरह अनगौला किया गया सिस्टम वालों। सो बाकी फिल्म हो जानी है दो दिन बाद रिलीज तो मुझे लगता भी हर पक्षों देखो बहुत ज्यादा मेहनत हुई है फिल्म नो डाउट है कि इस तरह का विशा छूना और इस तरह का विशा चकना ये थोड़ी बुढ़ापन है और असं इस गल एप्रीशिएट करते हैं। देखो जो एक किरदार खास तौर पर आम फिल्म है जी कमर्शियलाइजेशन है उस हीरो एक रोमेंटिक तौर पर दिखा देना और उस तो बाद चो फिर एक बड़ा सुखद जा दी एंड उदा कर देना है वो एक बखरा स्टाइल होंदा जिहड़ा व्यक्ति दुनिया भर दे विच एड्डी बड़ी खेड दे सदका एड्डा मजबूत बॉडी वाला ते उस तरह का करैक्टर निभाउणा एक बहुत बड़ा चैलेंज होंदा। सो वट साहब जदों इह चैल इह रोल करना सी इह चैलेंज लैणा सी तां फिर उस वास्ते किस तरह दा तैयारियां रहियां किवें बॉडी बनाई की ओ सारा कुछ कीता ओ भी थोड़ा जिहा साडे नाल सांझा करो। नहीं जदों इह स्टोरी दसी गई सी उदों मेरा जिहड़ा भार सी अप्रोक्सीमेटली 100 किलो सी बॉक्सिंग करनी कदी कदी दिन दे विच 3-4 घंटे ऐ बीत जांदे सी। देखो भी 27 किलो भार घटाउणा ते मैं कहिंदा भी बहुत वधा वैसे तो एक कहावत होंदी है कि वधिया होया खर्चा ते वधिया होया वजन घटाउणा बड़ा औखा हुंदा है। बहुत मेहनत कीती है इस कोई शक नहीं। और इहदे विच जिहड़ा अगला मेरे जहन च सवाल आउंदा कि इंडस्ट्री आपां जाणदे आ कि कमर्शियलाइजेशन है हर बंदा पैसे वास्ते कम करदा है फिर थोड़े वर्गा यंगस्टर मुंडा जिहड़ा इत्थे मेहनत कर रिहा और उहदे भी सुपने हुंदे आ कि मैं परिवार नूं अगे लैके जावां इस तरह दा जदों तुसीं इह इनिशिएटिव लिया ਇਹ 'ਚ ਰਿਸਕ ਬਹੁਤ ਹੁੰਦਾ ਔਰ ਇਸ ਰਿਸਕ ਨੂੰ ਲੈਣ ਵਾਸਤੇ ਫਿਰ ਹੌਸਲਾ ਕਿੱਥੋਂ ਆਇਆ? ਹਾਂਜੀ ਦੇਖੋ ਆਪਣਾ ਬਿਜ਼ਨਸ ਤਾਂ ਡਿਫਰੈਂਟ ਬਿਜ਼ਨਸ ਆਪਣੇ ਹੈਗੇ ਨੇ ਹਨਾ ਉਹ ਆਪਣੇ ਰਨ ਹੁੰਦੇ ਆ ਬਟ ਮੇਨ ਆਪਾਂ ਨੂੰ ਇਹ ਵੀ ਜਦੋਂ ਵੀ ਆਪਾਂ ਕੰਮ ਕੀਤਾ ਆਪਾਂ ਇਹੋ ਜਿਹੀ ਸਟੋਰੀਜ਼ 'ਤੇ ਕੰਮ ਕੀਤਾ ਜਿੱਥੇ ਕੱਲ੍ਹ ਨੂੰ ਆਪਾਂ ਨੂੰ ਪ੍ਰਾਊਡ ਹੋਵੇ ਵੀ ਹਾਂ ਭਾਈ ਇਹ ਅਸੀਂ ਕੰਮ ਕੀਤਾ ਹਨਾ। ਪੈਸਾ ਤਾਂ ਦੇਖੋ ਦੁਨੀਆ ਕੋਲ ਕਿੰਨਾ ਹਨਾ ਮੈਂ ਹਨਾ ਕਈ ਉਹਨਾਂ ਕੋਲ ਪੈਸਿਆਂ ਦੀ ਭਰਮਾਰ ਹੈ ਹਨਾ ਬਟ ਦੇਖੋ ਆਪਣੇ ਪੰਜਾਬ ਲਈ ਕੰਮ ਕਰਨਾ ਪੰਜਾਬੀਅਤ ਲਈ ਕੰਮ ਕਰਨਾ ਇਹ ਵੀ ਜੇ ਸਾਨੂੰ ਕਿਤੇ ਓਪਰਚੁਨਿਟੀ ਮਿਲਦੀ ਹੈ ਤਾਂ ਅਸੀਂ ਕਿਉਂ ਗਵਾਈਏ? ਕਿਉਂ ਬੰਬੇ ਵਾਲੇ ਬੰਦੇ ਪੈਸੇ ਦੇਣ ਹੋਣ ਪੰਜਾਬ ਵਾਲਿਆਂ ਨੂੰ? ਠੀਕ ਹੈ ਤੁਹਾਨੂੰ ਯਾਦ ਹੋਊਗਾ ਉਰੇ ਹਾਕੀ ਦੀ ਟੀਮ ਨੇ ਖੇਡਣਾ ਸੀ ਕਿਤੇ ਤੇ ਮੈਨੂੰ ਲੱਗਦਾ ਉਹ ਗੁਜਰਾਤ ਦੇ ਕਿਤੇ ਬਿਜ਼ਨਸਮੈਨ ਨੇ ਪੈਸੇ ਦਿੱਤੇ ਸੀ। ਸੋ ਉਹਦਾ ਆਪਣੀ ਸ਼ਰਮ ਵਾਲੀ ਗੱਲ ਹੈ ਤੇ ਜੇ ਸਾਡੇ ਕੋਲ ਹੀਰਾ ਹੈਗਾ ਸੀ ਤੇ ਉਹਦੀ ਕਹਾਣੀ ਹੈ ਜਿਵੇਂ ਮੈਂ ਦੱਸਿਆ ਵੀ ਉਹਨਾਂ ਦੀ ਕਹਾਣੀ ਵੀ ਸੇਮ ਹੈ ਮੱਖਣ ਸਿੰਘ ਦੀ ਵੀ ਸੇਮ ਹੈ ਹੋਰ ਕਿੰਨੇ ਬੰਦੇ ਦੀ ਸੇਮ ਕਹਾਣੀ ਹੈ ਤੇ ਅਸੀਂ ਜੇ ਪੰਜਾਬੀ ਵਾਸਤੇ ਨਾ ਕੋਈ ਕਰ ਸਕੇ ਤਾਂ ਫਿਰ ਤਾਂ ਲੱਖ ਦੀ ਲਾਹਨਤ ਹੈ। ਸਿੱਖੀ ਇਤਿਹਾਸ ਦੇ ਵਿੱਚ ਪੰਜਾਬ ਇਤਿਹਾਸ ਦੇ ਵਿੱਚ ਬਹੁਤ ਵੱਡੀਆਂ ਘਟਨਾਵਾਂ ਨੇ ਜਿਨ੍ਹਾਂ ਨੂੰ ਤੁਸੀਂ ਉਸ ਦੇ ਵਿੱਚ ਚਿਤਰਨ ਕੀਤਾ ਔਰ ਲੋਕਾਂ ਨੂੰ ਅੱਜ ਵੀ ਉਹ ਨਾਂ ਯਾਦ ਆ ਧਰਮ ਯੁੱਧ ਦਾ ਭਾਵੇਂ ਕਿ ਉਸ ਤੋਂ ਬਾਅਦ ਸੈਂਕੜੇ ਫਿਲਮਾਂ ਆ ਲਈਆਂ ਔਰ ਤੁਹਾਡੇ ਕਿਰਦਾਰ ਨੂੰ ਖਾਸ ਤੌਰ 'ਤੇ ਰਾਜ ਕੱਕੜ ਸਾਹਿਬ ਤੁਹਾਡੇ ਉਸ ਕਿਰਦਾਰ ਨੂੰ ਬੜੀ ਐਪਰੀਸ਼ੀਏਸ਼ਨ ਮਿਲੀ ਸੀ ਉਹ ਗੱਲ ਦੀਆਂ ਗੱਲਾਂ ਵੱਖਰੀਆਂ ਨੇ ਵੀ ਉਹ ਕਿੱਥੇ ਰਿਲੀਜ਼ ਹੋਈ ਜਾਂ ਕਿੱਥੇ ਕਿੱਥੇ ਕੀ ਸਮੱਸਿਆਵਾਂ ਆਈਆਂ ਇਸੇ ਕਰਕੇ ਮੇਰੇ ਜਹਿਨ 'ਚ ਸਵਾਲ ਸੀ ਕਿ ਰਿਸਕ ਹੀ ਬੜੇ ਹੋ ਅਤੇ ਰਿਸਕ ਲੈਣ ਤੋਂ ਡਰਦੇ ਨਹੀਂ ਕਿਉਂਕਿ ਜਦੋਂ ਬੰਦਾ ਇੱਕ ਹੁੰਦਾ ਕਿ ਪੈਸਾ ਜੋੜਨਾ ਚਾਰ ਘਰ ਹੋਰ ਬਣਾ ਲਾਂਗੇ ਆਪਾਂ ਕਾਹਨੂੰ ਐਡੇ ਵੱਡੇ ਰਿਸਕ 'ਚ ਪੈ ਰਹੇ ਹਾਂ ਔਰ ਖਾਸ ਤੌਰ 'ਤੇ ਜਦੋਂ ਇਸ ਤਰ੍ਹਾਂ ਦੀ ਇੰਡਸਟਰੀ ਹੋਵੇ ਮੈਂ ਮਹਿਸੂਸ ਕੀਤਾ ਐਜ਼ ਏ ਜਰਨਲਿਸਟ ਹੁੰਦੇ ਹੋਏ ਕਿ ਇਸ ਇੰਡਸਟਰੀ ਦੇ ਵਿੱਚ ਮੋਨੋਪੋਲੀ ਬਹੁਤ ਆ ਇਹਦੇ ਵਿੱਚ ਤਾਂ ਗਿਣੇ ਚੁਣੇ ਹੁੰਦੇ ਆ ਵੀ ਹਾਂਜੀ ਆਹ ਡਾਇਰੈਕਟਰ ਲੈਣਾ ਜੀ ਤੁਸੀਂ ਆਹ ਪ੍ਰੋਡਿਊਸਰ ਲੈਣਾ ਜੀ ਆਹੀ ਹੋਣਗੇ ਐਕਟਰ
ਅਤੇ ਇੰਨਾ ਸਾਡਾ ਹੋਊਗਾ ਬਜਟ ਦੇਣਾ ਫਿਰ ਉਸਦੇ ਵਿੱਚ ਚੁਣੌਤੀਆਂ ਵੀ ਕਿਸ ਤਰ੍ਹਾਂ ਦੀਆਂ ਰਹੀਆਂ ਔਰ ਮੈਂ ਖਾਸ ਤੌਰ 'ਤੇ ਤੁਹਾਡੇ ਤੋਂ ਉਹ ਕੁਛ ਦੋਵਾਂ ਭਰਾਵਾਂ ਤੋਂ ਜਿਹੜਾ ਵੀ ਚੰਗਾ ਕਿਉਂਕਿ ਤੁਸੀਂ ਐਜ਼ ਏ ਕੋਚ ਉਹ 'ਚ ਕੰਮ ਕੀਤਾ ਤੁਸੀਂ ਐਜ਼ ਏ ਹੀਰੋ 'ਚ ਕੰਮ ਕੀਤਾ ਕਿਰਦਾਰ ਨਿਭਾਇਆ ਉਹ ਸਾਰੀਆਂ ਹਰ ਚੀਜ਼ਾਂ ਦਾ ਮੈਂ ਚਾਹੂੰਗਾ ਕਿ ਪਹਿਲਾਂ ਤਾਂ ਇਹ ਮਨੋਪਲੀ 'ਤੇ ਆਪਾਂ ਗੱਲ ਕਰ ਲਈਏ ਫਿਰ ਕਰ ਲਈਏ ਕਿ ਤੁਸੀਂ ਉਹਨਾਂ ਦੀ ਹਿਸਟਰੀ ਨੂੰ ਕਿਸ ਤਰੀਕੇ ਨਾਲ ਫਿਰ ਅੱਗੇ ਲੈ ਕੇ ਗਏ ਜਾਂ ਕੀ ਮਿਹਨਤ ਉਹਦੇ 'ਤੇ ਕੀਤੀਆਂ ਹਾਂਜੀ ਦੇਖੋ ਮਨੋਪਲੀ ਤਾਂ ਡੈਫੀਨੇਟਲੀ ਹੈਗੀ ਆ ਪਿਛਲੇ 10 ਸਾਲ 'ਚ ਦੇਖ ਲਓ ਮੇਰੇ ਹਿਸਾਬ ਨਾਲ ਕੋਈ ਥੀਏਟਰ ਆਰਟਿਸਟ ਮੇਨ ਲੀਡ ਰੋਲ 'ਤੇ ਕੰਮ ਕਰਨ 'ਚ ਮੇਰੇ ਹਿਸਾਬ ਨਾਲ ਇੱਕ ਜਾਂ ਦੋ ਨੂੰ ਛੱਡ ਕੇ ਉਹ ਵੀ ਆਈ ਥਿੰਕ ਵਨ ਮੇ ਬੀ ਵਨ ਹੋਊਗਾ ਬਾਕੀ ਕੋਈ ਵੀ ਬੰਦੇ ਨੂੰ ਆਉਣ ਹੀ ਨਹੀਂ ਦਿੱਤਾ ਜਾਂਦਾ ਹੈ ਨਾ ਉਹ ਜਾਂਦਾ ਅਗਲਾ ਪਹਿਲੋ ਬਾਹਰੋਂ ਹੀ ਧੱਕੇ ਮਾਰਦਾ ਹੈ ਨਾ ਵੀ ਪਹਿਲਾਂ ਤਾਂ ਰਿਸਪੋਂਡ ਹੀ ਨਹੀਂ ਕਰਨਾ ਨਵੇਂ ਆਰਟਿਸਟ ਨੂੰ ਤਾਂ ਕੋਈ ਰਿਸਪੋਂਡ ਹੀ ਨਹੀਂ ਕਰਦੇ ਅਗਲਾ ਕਹਿੰਦਾ ਵੀ ਮੈਨੂੰ ਇਹ ਤੋਂ ਕੀ ਫਾਇਦਾ ਹੋਣਾ ਠੀਕ ਹੈ ਸਿੰਗਰ ਤੋਂ ਚੱਲ ਪਾਈ ਕੱਲ੍ਹ ਨੂੰ ਗਾਣਾ ਲੈ ਲੂੰਗਾ ਜਾਂ ਕੁਛ ਹੋਰ ਹੈ ਨਾਲ ਚੱਲੂੰਗਾ ਚਾਰ ਬੰਦੇ ਜਾਣ ਪਛਾਣ ਵਾਲੇ ਹੋਣਗੇ ਜਾਂ ਕਿਵੇਂ ਵੀ ਹੋਣਗੇ ਹੈ ਨਾ ਅਤੇ ਉਹ ਤੋਂ ਬਾਅਦ ਉਹੀ 4-5 ਮੇਨ ਆਰਟਿਸਟ ਨੇ ਉਹੀ ਫਿਲਮਾਂ ਜ਼ਿਆਦਾ ਤੋਂ ਜ਼ਿਆਦਾ ਆਉਂਦੇ ਆ ਨਵਾਂ ਬੰਦੇ ਨੂੰ ਤਾਂ ਇਹ ਪੈਰ ਨਹੀਂ ਲਾਉਣ ਦਿੰਦਾ ਕੋਈ ਜਦੋਂ ਤੁਸੀਂ ਤੁਹਾਡੇ ਦਿਮਾਗ 'ਚ ਇਹ ਸਟੋਰੀ ਆਈ ਤੁਹਾਨੂੰ ਪਤਾ ਲੱਗਿਆ ਕਿ ਸਰਦਾਰ ਕੌਰ ਸਿੰਘ ਹੋਣਾ ਨੂੰ ਬੰਬੇ ਤੋਂ ਸ਼ਾਹਰੁਖ ਖਾਨ ਸਾਹਿਬ ਮਦਦ ਕਰਦੇ ਆ ਹਾਂਜੀ ਫਿਰ ਉੱਥੇ ਜਾ ਕੇ ਅਸਲ ਵਿੱਚ ਕਿਉਂਕਿ ਸਾਡੇ ਦਰਸ਼ਕਾਂ ਦੀ ਉਤਸੁਕਤਾ ਇਹਦੇ ਵਿੱਚ ਜ਼ਰੂਰ ਹੋਊਗੀ ਕੌਰ ਸਿੰਘ ਬੜਾ ਖੂਬਸੂਰਤ ਨਾਂ ਹੈ ਔਰ ਫਿਰ ਜਦੋਂ ਪਦਮ ਸ਼੍ਰੀ ਦੀ ਆਪਾਂ ਗੱਲ ਕਰਦੇ ਹਾਂ ਫਿਰ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਅੱਛਾ ਉਹਨਾਂ ਨੂੰ ਪਦਮ ਸ਼੍ਰੀ ਮਿਲਿਆ ਸੀ ਪਦਮ ਸ਼੍ਰੀ ਹਾਲਾਂਕਿ ਆਪਣਾ ਬਹੁਤ ਵੱਡਾ ਅਵਾਰਡ ਅਰਜੁਨ ਅਵਾਰਡ ਨਾਲ ਹੋਣਾ ਔਰ ਫਿਰ ਉਹਨਾਂ ਦੇ ਨਾਲ ਜਾ ਕੇ ਜਦੋਂ ਮਿਲੇ ਤਾਂ ਉਹ ਕਿਸ ਤਰ੍ਹਾਂ ਦਾ ਕਰੈਕਟਰ ਸੀ ਤਾਂ ਫਿਰ ਤੁਹਾਨੂੰ ਕਿੰਨੀ ਕੁ ਮਿਹਨਤ ਉਹਦੇ ਵਾਸਤੇ ਕਰਨੀ ਪਈ ਉਸ ਪਾਸੇ ਹਾਂਜੀ ਉਹ ਐਵੇਂ ਸੀ ਜਿਵੇਂ ਆਪਾਂ ਉਰੇ ਫਿਜ਼ੀਕਲੀ ਟਰਾਂਸਫੋਰਮੇਸ਼ਨ ਕਰਦੇ ਰਹਿੰਦੇ ਸੇਮ ਟਾਈਮ 'ਤੇ ਸਾਨੂੰ ਜਿਹੜਾ ਉਹ ਵਿਕਰਮ ਪ੍ਰਧਾਨ ਸੀ ਉਹ ਜਾਂਦੇ ਹੀ ਸੰਗਰੂਰ ਤੋਂ ਸਟੋਰੀ ਲਿਖ ਕੇ ਲਿਆਉਂਦੇ ਸੀ ਫਿਰ ਬੰਬੇ ਆ ਜਾਂਦੇ ਫਿਰ ਉਹਨੂੰ ਬਣਾਉਂਦੇ ਸੀਗੇ ਅਤੇ ਫਿਰ ਸਾਨੂੰ ਨਰੇਸ਼ਨ ਦਿੰਦੇ ਰਹਿੰਦੇ ਸੀ ਵੀ ਆਹ ਹੁਣ ਜਿਹੜੀ ਫਿਲਮ ਹੈ ਵੀ ਇਹਦੇ ਵਿੱਚ ਆਹ ਕਿਰਦਾਰ ਕਿੱਥੇ ਪਹੁੰਚੇ ਕੀ ਕਰ ਰਿਹਾ ਫਿਰ ਉਹ ਨਰੇਸ਼ਨ ਹੀ ਐਕਟਰ ਨੂੰ ਪ੍ਰਿਪੇਅਰ ਕਰਦੀ ਹੈ ਆਪਣੇ ਆਪ ਨੂੰ ਮੈਂਟਲੀ ਪ੍ਰਿਪੇਅਰ ਕਰਨ ਵਾਸਤੇ ਜਿਵੇਂ ਪਿੱਛੇ ਰਣਵੀਰ ਸਿੰਘ ਨੇ ਕੋਈ ਖਿਲਜੀ ਦਾ ਰੋਲ ਕਿਤੇ ਕਰਨਾ ਸੀ ਅਤੇ ਉਹਨੇ ਆਪਣੇ ਆਪ ਨੂੰ ਇਨਕਲੋਜ਼ਡ ਸਪੇਸ 'ਚ ਬੰਦ ਕਰ ਲਿਆ ਸੀਗਾ ਉਹਨੂੰ ਪਤਾ ਸੀ ਮੈਂ ਆਹ ਚੀਜ਼ ਰੋਲ ਪਲੇ ਕਰਨੀ ਹੈ ਸੋ ਇੱਕ ਡਾਇਰੈਕਟਰ ਦਾ ਉਹ ਜੋਬ ਹੈ ਉਹਨੇ ਆਪਣੇ ਆਰਟਿਸਟ ਨੂੰ ਦੱਸਣਾ ਭਾਈ ਆਹ ਚੀਜ਼ ਤੁਸੀਂ ਕਰਨੀ ਹੈ ਫਿਰ ਮੁੜ ਕੇ ਫਿਰ ਆਰਟਿਸਟ ਨੇ ਜਿਵੇਂ ਮੈਂ ਤਾਂ ਕਰ ਪਾਈ ਇਹ ਬੜੀ ਬੜੀ ਚਲੋ ਇਸ ਗੱਲੋਂ ਤਾਂ ਪੰਜਾਬੀ ਇੰਡਸਟਰੀ ਵਾਸਤੇ ਬੜਾ ਚੰਗਾ ਇੱਕ ਮਾਹੌਲ ਆ ਰਿਹਾ ਖਾਸ ਤੌਰ 'ਤੇ ਪਿੱਛੇ ਬੜੀਆਂ ਬਾਇਓਪਿਕ ਬਣੀਆਂ ਜਿਹੜੀਆਂ ਹਰਜੀਤਾ ਦੀ ਬਣੀ ਜਾਂ ਹੋਰ ਇਸ ਤਰ੍ਹਾਂ ਦੇ ਸੂਬੇਦਾਰ ਸਾਹਿਬ ਦੀ ਬਣੀ ਜਾਂ ਕਾਫੀ ਸਾਰੀਆਂ ਫਿਲਮਾਂ ਦੀ ਆਪਾਂ ਗੱਲ ਕਰ ਲੈਂਦੇ ਸਦਾ ਮਿਲਖਾ ਸਿੰਘ ਦੀ ਹਾਂ ਕਿਆ ਬਾਤ ਆ ਉਹ ਉਹਨਾਂ ਨੇ ਬਣਾਈ ਔਰ ਫਿਰ ਇਸ ਫਿਲਮ ਦੇ ਵਿੱਚ ਖਾਸ ਤੌਰ 'ਤੇ ਜਦੋਂ ਇਹ ਨੌਨ ਹਾਲਾਂਕਿ ਸਾਰੀਆਂ ਚੀਜ਼ਾਂ ਉਸਦੇ ਵਿੱਚ ਪਾਈਆਂ ਜਾਂਦੀਆਂ ਨੇ ਫਿਰ ਸੰਗੀਤ ਖਾਸ ਤੌਰ 'ਤੇ ਰਾਜ ਜੀ ਤੁਹਾਡਾ ਤਾਂ ਸੰਗੀਤ ਨਾਲ ਬੜਾ ਵਾਹ ਵਾਸਤਾ ਲੰਬੇ ਸਮੇਂ ਤੋਂ ਤੁਸੀਂ ਲਿਖਦੇ ਆ ਰਹੇ ਹੋ ਲੋਕ ਤੁਹਾਨੂੰ ਪਿਆਰ ਕਰਦੇ ਆ ਇਹ ਸੰਗੀਤ ਦਾ ਵਿੱਚ ਕਿਸ ਤਰ੍ਹਾਂ ਦਾ ਇਹਨੂੰ ਪ੍ਰਮੁੱਖ ਰੱਖਿਆ ਗਿਆ ਇਹਨੂੰ ਕਮਰਸ਼ੀਅਲ ਰੱਖਿਆ ਜਾਂ ਫਿਰ ਉਹ ਹਾਲਾਤਾਂ ਦੇ ਮੁਤਾਬਕ ਲਿਖਿਆ ਗਿਆ ਕਿ ਤੁਹਾਨੂੰ ਜਤਿੰਦਰ ਸ਼ਾਹ ਨੇ ਇਹਦਾ ਸੰਗੀਤ ਦਿੱਤਾ ਜੀ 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 ਅਤੇ ਗਾਣੇ ਜਿਹੜੇ ਗੀਤ ਮੈਂ ਲਿਖੇ ਹੈਗੇ ਇਹਦੇ ਹਾਂਜੀ ਅਤੇ ਰਣਜੀਤ ਬਾਵਾ ਨਛੱਤਰ ਗਿੱਲ ਹੁਰੀ ਕਮਲ ਖਾਨ ਅਤੇ ਦਵਿੰਦਰ ਸਿੰਘ ਕੋਈ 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 ਗਾਣਾ ਜਹਿਨ ਚ ਆਉਂਦਾ ਵੀ ਹੋਵੇ ਵੀ ਆਹ ਕਿਹੜਾ ਕੋਈ ਗਾਣਾ ਹਾਂਜੀ ਬੜਾ ਜਸ਼ੀਲਾ ਗਾਣਾ ਹੈ ਸਾਡਾ ਜਿਹੜਾ ਮੇਨ ਜੀ ਮੈਦਾਨ ਫਤਿਹ ਜੀ ਉਹਦੀਆਂ ਮੈਂ ਦੋ ਜ਼ਰੂਰ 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 ਸਾਡੇ ਖੂਨ ਖੋਲ ਦੇ ਚੋਬਰਾ ਸਾਨੂੰ ਪਵੇ ਜਦੋਂ ਵੰਗਾਰ ਸਾਨੂੰ ਵਿਰਸੇ ਮਿਲੀਆਂ ਗੁੜਤੀਆਂ ਸਾਨੂੰ ਵਿਰਸੇ ਮਿਲੀਆਂ ਗੁੜਤੀਆਂ ਤੇ ਕਦੇ ਨਾ ਮੰਨੀ ਹਾਰ ਸਾਡੇ ਪੈਰਾਂ ਥੱਲੇ ਸਰਕੜੇ ਸਾਡੇ ਪੈਰਾਂ ਥੱਲੇ ਸਰਕੜੇ ਤੇ ਸਿਰ ਉੱਤੇ ਅੰਗਾਰ ਤੇ ਉਹ ਅੰਬਰ ਪਾਲੇ ਨੀਵੀਆਂ ਤੇ ਉਹ ਅੰਬਰ ਪਾਲੇ ਨੀਵੀਆਂ ਸਾਡੀ ਸੁਣੇ ਜਦੋਂ ਲਲਕਾਰ ਤੇ ਉਹ ਅੰਬਰ ਪਾਲੇ ਨੀਵੀਆਂ ਕਿਆ ਬਾਤ ਰਾਜ ਜੀ ਬਹੁਤ ਖੂਬ ਬਹੁਤ ਔਰ ਦੇਖੋ ਜਿਹੜਾ ਜਿਹੜਾ ਤੁਹਾਡੀ ਤੁਹਾਡੀ ਲੇਖਣੀ 'ਤੇ ਤਾਂ ਹਮੇਸ਼ਾ ਹੀ ਸਾਨੂੰ ਮਾਣ ਰਿਹਾ ਔਰ ਜਿਸ ਕੰਸੈਪਟ ਦੇ ਵਿੱਚ ਇਹ ਵਟਸਐਪ ਗਾਇਆ ਗਿਆ ਸਾਡਾ ਅਸੀਂ ਜੋਸ਼ੀਲੇ ਲੋਕ ਹੈ ਅਸੀਂ ਬੀਰ ਰਸ ਗਾਉਣਾ ਪਸੰਦ ਕਰਦੇ ਹਾਂ ਫਿਰ ਜਦੋਂ ਇਸ ਤਰ੍ਹਾਂ ਦਾ ਕੰਨਾਂ ਦੇ ਵਿੱਚ ਪੈਂਦਾ ਹੈ ਫਿਰ ਆਟੋਮੈਟਿਕਲੀ ਸਾਡਾ ਇੱਕ ਖੂਨ ਖੋਲਦਾ ਹੈ ਸੋ ਉੱਥੇ ਜਾ ਕੇ ਫਿਰ ਮੈਂ ਸਮਝਦਾ ਕਿ ਮੈਂ ਜੇ ਦਰਸ਼ਕਾਂ ਨਾਲ ਵੀ ਗੱਲ ਕਰਾਂ ਤਾਂ ਉੱਥੇ ਜਾ ਕੇ ਇਹ ਜ਼ਿੰਮੇਵਾਰੀ ਬਣ ਜਾਂਦੀ ਹੈ ਜਦੋਂ ਅਸੀਂ ਇਸ ਤਰ੍ਹਾਂ ਦੀ ਤਸਵੀਰ ਇਸ ਤਰ੍ਹਾਂ ਦਾ ਵੱਡਾ ਇਨੀਸ਼ੀਏਟਿਵ ਜਿਹੜਾ ਉਹਨਾਂ ਨੇ ਲਿਆ ਉਸ ਇਨੀਸ਼ੀਏਟਿਵ ਦੇ ਵਿੱਚ ਕੀ ਸਾਡਾ ਫਰਜ਼ ਬਣਦਾ ਕਿ ਐਡਾ ਵੱਡਾ ਰਿਸਕ ਇਹ ਟੀਮ ਲੈ ਰਹੀ ਹੈ ਸਾਡੇ ਸਮਾਜ ਵਾਸਤੇ ਲੈ ਰਹੀ ਹੈ
साढ़े बच्चों के लिए लै रही है। सो इस करके जिते इन्हों का तो धन्यवाद करना बनता और उत्थे साड़ी अपनी ड्यूटी भी बन जाती है। खैर आप गलू जेकर वट्सअप अगे वधाईए तां इस फिल्म नूं जिथे तुसीं दुनिया भर दे विच कित्थे कित्थे रिलीज़ कर रहे हो, किन्नियां स्क्रीनस होणगियां, किस तरह दा थोड़ी इहनूं प्रमोशन दे की सैगमेंट? हाँ जी, बड़े वधिया ऑल ओवर वर्ल्ड वाइड रिलीज़ है जी इहदी, ते अमेरिका दे विच सानूं 31 थिएटर्स मिले है, ते उरे भी आपां नूं 26 थिएटर मिले है। लोकल लोअर मेनलैंड दे विच सरी दे विच लगणे, रिचमंड लगणे, लैंगली लगणी हैगी फिल्म, गिलफर्ड दे विच लैंडमार्क सिनेमे दे विच लगणी हैगी है जी। सो इवें ही आस्ट्रेलिया दे विच लगणी हैगी है, अपने ब्रैम्पटन, मिसिसागा, आपां सारे जिहड़े मेजर सिटीज़ दे विच अपनी पंजाबी फिल्म लगदी है, उवें ही जिहड़ी इहदी ओपनिंग है ओह फ्राइडे 22 जुलाई तों सारे सिनेमाज दे विच लग रही है। ओह वेरी गुड, वेरी गुड। इत्थे इस शुक्रवार तों इह सारा कुछ शुरू हो जाणा? हाँ जी, वेरी नाइस। ते इंडिया दे विच किथे किथे सारा किस तरह दी उत्थे इंडिया दे विच की प्रमोशन है, की उत्थे उत्साह नजर आउंदा, क्योंकि असीं तां इत्थों बैठे ही तुहानूं पुछ सकदे हां। हाँ जी, हाँ जी, एग्जैक्टली। उत्थे अपनी जिहड़ी हैगी है उत्थे 50-55 स्क्रीनस तो आपां स्टार्ट करांगे। उत्थे यूजुअली किवें हुंदा हैगा वी उत्थे सिस्टम ऐ वी जे मूवी पिक करदी है तां थिएटरस वधा दिंदे आ उह, ते फिर आपां थिएटर वध वी कर सकदे, बट उह सारा डिपेंड करदा फ्राइडे दी कलैक्शन ते वर्ड ऑफ माउथ तों वी जिहड़े फ्राइडे फिल्म देख के आउंदे उहनां दे की रिव्यूज़ ने मूवी बारे। सो उह सारी चीज़ां नाल फिर उवें जिहड़ी है इंडिया दी स्क्रीनिंग चलदियां ने। जदों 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 इक फिल्म बनाउण दा कॉन्सैप्ट तुहाडे दिमाग 'च आउंदा है, जिहे जिहा साडा असीं इक तैयार कीता होया, जिहड़ी हॉलीवुड आ उहनां दा कॉन्सैप्ट अलग हुंदे आ, पर साडी इंडस्ट्री दे विच जदों फिल्म बनदी है फिर उस दे नाल, क्योंकि उहदे 'च सारा कॉन्सैप्ट इंटरटेनमेंट भी सानूं जरूरी हुंदा। जदों एक नरेशन इहदा नरेटर लिखे दा पटकथा लिखी जाँदी है तां उहदे विच जिहड़ा हीरो हुंदा है तां उस दे नाल एक लड़की भी हुंदी है, उस तों उसदा मोह मुहब्बत भी किते ना किते दिखाया जाँदा, जिहड़ा मैं ट्रेलर 'च देख भी रहे हाँ। एक्ट्रेस कौन ने, होर कौन कौन इस दे विच तुहाडे नाल प्रमुख भूमिका इस फिल्म दे विच निभा रहे? हाँ जी, ਇਹਦੇ ਵਿੱਚ ਆਪਾਂ ਜਿਵੇਂ ਕੀ ਹੈ ਵੀ ਈਵਨ ਦੋ ਇਟਸ ਬਾਇਓਪਿਕ ਹੈ ਨਾ, ਬਟ ਫਿਰ ਵੀ ਇਹਨੂੰ ਐਂਟਰਟੇਨਿੰਗ ਰੱਖਣ ਲਈ ਇੱਕ ਉਹਨੂੰ ਫਿਲਮ ਦਾ ਰੂਪ ਦੇਣ ਵਾਸਤੇ ਆਪਾਂ ਨੂੰ ਉਹਦੇ ਵਿੱਚ ਥੋੜ੍ਹੀ ਜਿਹੀ ਐਂਟਰਟੇਨਿੰਗ ਚੀਜ਼ਾਂ ਪਾਉਣੀਆਂ ਪੈਂਦੀਆਂ ਹੈ ਨਾ, ਜਿਹੜੀ ਆਪਣੀ ਕੌਮੇਡੀ ਹੈ, ਸਿਚੁਏਸ਼ਨਲ ਕੌਮੇਡੀ ਪਾਈ ਹੈਗੀ ਇਹਦੇ ਵਿੱਚ ਤਾਂ ਕਿ ਲੋਕਾਂ ਨੂੰ ਵਧੀਆ ਲੱਗੇ ਹੈ ਨਾ, ਅਤੇ ਤਾਂ ਕਰਕੇ ਉਹਦੇ ਵਿੱਚ ਜਿਵੇਂ ਹੈਗਾ 70-30 ਜਾਂ 65-35 ਦੀ ਰੇਸ਼ੀਓ ਹੈਗੀ ਹੈ ਵੀ 30-35% ਉਹਨੂੰ ਥੋੜ੍ਹਾ ਜਿਹਾ ਮੋਲਡ ਕੀਤਾ ਫਿਲਮ ਦਾ ਸ਼ੇਪ ਦੇਣ ਵਾਸਤੇ, ਬਟ ਜਿਹੜੀ ਚੀਜ਼ ਅਸੀਂ ਦਿਖਾਉਣਾ ਚਾਹੁੰਦੇ ਹਾਂ ਉਹ ਕਲੀਅਰਲੀ ਦਿਸ ਰਹੀ ਹੈ, ਉਹ ਪਤਾ ਲੱਗੂਗਾ ਫਿਲਮ ਦੇਖ ਕੇ ਵੀ ਹਾਂ ਇਹਦੇ ਵਿੱਚ ਕੀ ਦਿਖਾਉਣਾ ਚਾਹਿਆ ਅਤੇ ਕੀ ਗੱਲਬਾਤ ਆ, ਉਹ ਸਾਡਾ ਐਂਗਲ ਪੂਰਾ ਕਲੀਅਰ ਹੈਗਾ, ਉਹਦੇ ਵਿੱਚ ਕੋਈ ਛੇੜਖਾਨੀ ਨਹੀਂ ਹੋਈ। ਅੱਛਾ ਰਾਜ ਜੀ, ਜੇਕਰ ਮੈਂ ਤੁਹਾਡੇ 'ਤੇ ਆਵਾਂ, ਕਿਉਂਕਿ ਇਸ ਜਿਹੜੀ ਫਿਲਮ ਦਾ ਸਭ ਤੋਂ ਰੀੜ੍ਹ ਦੀ ਹੱਡੀ ਹੈ ਉਹ ਹੁੰਦੀ ਹੈ ਕਿ ਜਦੋਂ ਇੱਕ ਨਾਇਕ ਸਰਦਾਰ ਕੌਰ ਸਿੰਘ ਜਦੋਂ ਇਸ ਫੀਲਡ ਵੱਲ ਨੂੰ ਵੱਧਦੇ ਆ, ਜਦੋਂ ਉਹਨਾਂ ਦਾ ਅਫਸਰ ਇੱਕ ਪਹਿਚਾਣ ਉਹਨਾਂ ਦੀ ਕਰਦਾ ਹੈ, ਅਤੇ ਤੁਸੀਂ ਐਜ਼ ਏ ਕੋਚ ਦੇ ਉਸ ਭੂਮਿਕਾ ਦੇ ਵਿੱਚ ਨਜ਼ਰ ਆ ਰਹੇ ਹੋ, ਔਰ ਕੋਚ ਦੀ ਭੂਮਿਕਾ ਇੱਕ ਬੜੀ ਚੈਲੇਂਜਿੰਗ ਵੀ ਹੁੰਦੀ ਹੈ ਔਰ ਬੜੀ ਖੂਬਸੂਰਤ ਲੱਗ ਰਹੀ ਹੈ, ਉਸ ਬਾਰੇ ਦੱਸੋ ਵੀ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ, ਔਰ ਕਿਉਂਕਿ ਉਹਦਾ ਕਾਰਨ ਹੈ ਇਹ ਸਵਾਲ ਪੁੱਛਣ ਦਾ। ਇਸ ਤੋਂ ਪਹਿਲਾਂ ਮੈਂ ਮਿਲਖਾ ਸਿੰਘ ਫਿਲਮ ਦੇਖੀ ਸੀ, ਹਾਂਜੀ, ਤਾਂ ਮਿਲਖਾ ਸਿੰਘ ਦੇ ਵਿੱਚ ਜਿਸ ਤਰੀਕੇ ਨਾਲ ਯੋਗਰਾਜ ਸਿੰਘ ਦਾ ਇੱਕ ਚਿਹਰਾ ਨਿਕਲ ਕੇ ਸਾਹਮਣੇ ਆਇਆ ਸੀ ਐਜ਼ ਏ ਕੋਚ ਦੇ ਤੌਰ 'ਤੇ, ਕੀ ਅਸੀਂ ਐਕਸਪੈਕਟ ਕਰਦੇ ਹਾਂ ਕਿ ਰਾਜ ਕਾਕੜਾ ਸਾਹਿਬ ਜਿਹੜੇ ਗੀਤ ਲਿਖਦੇ ਨੇ ਹੁਣ ਐਜ਼ ਏ ਕੋਚ ਦੇ ਤੌਰ 'ਤੇ ਸਾਰੀ ਟੀਮ ਨੂੰ, ਕਿਉਂਕਿ ਉਹ ਵੀ ਆਰਮੀ ਮੈਨ ਨੇ ਜਿਹੜੇ ਆਰਮੀ ਦੇ ਵਿੱਚ ਨੇ, ਕੋਚ ਵੀ ਜਿਹੜੇ ਹੈਗੇ ਆ, ਅਤੇ ਮੈਂ ਸਮਝਦਾ ਵੀ ਸਾਰੀ ਟੀਮ ਨੇ ਬਹੁਤ ਵਧੀਆ ਮਿਹਨਤ ਕੀਤੀ ਅਤੇ ਬਹੁਤ ਅੱਛੇ ਜਿਹੜੇ ਆਰਟਿਸਟ ਹੈਗੇ ਸਾਰੇ ਜੀ, ਅਤੇ ਹਰੇਕ ਨੇ ਆਪਣਾ 100% ਦਿੱਤਾ ਆ, ਅਤੇ ਹੁਣ ਬਾਕੀ ਸ਼ੁੱਕਰਵਾਰ ਨੂੰ ਸਾਰਾ ਜ਼ਿਆਦਾ ਜ਼ਿਆਦਾ। ਇਹ ਤਾਂ ਜਿਹੜੀ ਫਿਲਮ ਦੀ ਲੋਕੇਸ਼ਨ ਰੱਖੀ ਆ ਤੁਸੀਂ ਪੰਜਾਬ ਦੇ ਵਿੱਚ ਰੱਖੀ ਆ ਜਾਂ ਬਾਹਰ ਰੱਖੀ ਆ ਜਾਂ, ਕਿਉਂਕਿ ਉਸ ਤਰ੍ਹਾਂ ਦਾ ਸਾਰਾ ਜ਼ਿਆਦਾਤਰ ਪੰਜਾਬ ਹੀ ਆ ਉੱਥੇ, ਜਿਹੜੇ ਅਸੀਂ ਫਾਈਟ ਵੀ ਹੈਗੀਆਂ ਆ ਉਹ ਵੀ ਉੱਥੇ ਇਨਡੋਰ ਜਿਹੜੇ ਬਣੇ ਹੋਏ ਆ ਸਾਰੇ ਰਿੰਗ ਹੈ ਨਾ, ਉਹ ਬੜਾ ਈਜ਼ੀਲੀ ਸੀਗਾ ਉੱਥੇ। ਓਕੇ, ਹਾਂ ਸਾਰਾ ਪੰਜਾਬ ਦਾ ਹੀ ਆ ਜ਼ਿਆਦਾ। ਜਦੋਂ ਜਦੋਂ ਵਟਸਐਪ ਸਰ ਕੌਰ ਸਿੰਘ ਨੂੰ ਤੁਸੀਂ ਆ ਕੇ ਇਹ ਦੱਸਿਆ ਕਿ ਇਸ ਤਰ੍ਹਾਂ ਦੀ ਅਸੀਂ ਤੁਹਾਡੇ 'ਤੇ ਸਟੋਰੀ ਬਣਾ ਰਹੇ ਹਾਂ, ਤਾਂ ਉਹਨਾਂ ਦਾ ਫਿਰ ਕੀ ਰਿਐਕਸ਼ਨ ਕੀ ਸੀਗਾ ਵੀ ਹਾਂ ਵੀ ਤੁਸੀਂ ਬਣਾ ਲਓ, ਜਾਂ ਨਹੀਂ ਨਹੀਂ ਵੀ ਨਹੀਂ ਨਹੀਂ ਮੇਰਾ ਕਿਰਦਾਰ ਕਈਆਂ ਨੂੰ ਹੁੰਦਾ ਹੈ ਕਿ ਨਹੀਂ ਉਹ ਸ਼ਾਇਦ ਮੇਰੇ ਵਰਗਾ ਨਾ ਨਿਭਾ ਸਕਣ, ਕੋਈ ਇਸ ਤਰ੍ਹਾਂ ਦਾ ਸੀ ਉਹਨਾਂ ਨੂੰ? ਨਹੀਂ ਨਹੀਂ ਨਹੀਂ, ਉਹ ਬਹੁਤ ਖੁਸ਼ ਨਹੀਂ, ਅਤੇ ਉਹਨਾਂ ਨੇ ਅੱਜ ਤੱਕ ਵੈਸੇ ਵੀ ਵੱਡੇ ਪਦੇ 'ਤੇ ਕਦੀ ਫਿਲਮ ਨਹੀਂ ਦੇਖੀ ਸੀਗੀ, ਅਤੇ ਉਹ ਆਪਦੀ ਫਿਲਮ ਹੁਣ ਸਿਨੇਮਾਘਰਾਂ ਜਾ ਕੇ ਦੇਖਣਗੇ, ਅਤੇ ਉਹ ਅਤੇ ਉਹਨਾਂ ਦੇ ਵਾਈਫ ਬਲਜੀਤ ਕੌਰ ਜੀ ਉਹਨਾਂ ਨੇ ਬਹੁਤ ਅੱਛਾ ਮਤਲਬ ਸਪੋਰਟ ਕੀਤਾ, ਕਿਉਂਕਿ ਉਹਨਾਂ ਨੂੰ ਵੀ ਫੀਲ ਦਰਦ ਹੈ ਹੈ ਨਾ ਉਹ ਚੀਜ਼ ਦਾ ਵੀ ਜੋ ਕੁਛ ਜਿਵੇਂ ਹੋਰ ਉਹਨਾਂ ਦੇ ਨਾਲ ਕਿੰਨੇ ਵੱਡੇ ਵੱਡੇ ਹੋਰ ਪਲੇਅਰਸ ਹੋਏ, ਐਥਲੀਟਸ ਹੋਏ ਆ, ਵੀ ਜੋ ਕੁਛ ਉਹਨਾਂ ਦੀ ਜ਼ਿੰਦਗੀ 'ਚ ਵਾਪਰਿਆ ਵੀ ਉਹ ਡਾਕੂਮੈਂਟ ਹੋ ਜੇ, ਠੀਕ ਹੈ ਨਾ, ਜੇ ਡਾਕੂਮੈਂਟ ਹੋ ਜੂਗਾ
ਤਾਂ ਹੋ ਸਕਦਾ ਫਿਊਚਰ ਦੇ ਵਿੱਚ ਕਈ ਚੀਜ਼ਾਂ ਨੂੰ ਅਵੋਇਡ ਕੀਤਾ ਜਾਵੇ, ਬੈਟਰ ਡਿਸੀਜਨਸ ਲਿੱਤੇ ਜਾਣ, ਠੀਕ ਹੈ। ਨਹੀਂ ਤਾਂ ਤੁਸੀਂ ਲਓ ਵੀ 100-150 ਕਰੋੜ ਦੀ ਆਬਾਦੀ ਦੇ ਵਿੱਚੋਂ 11 ਸੋਕਰ ਦੇ ਪਲੇਅਰ ਨਹੀਂ ਕੱਢੇ ਜਾ ਸਕਦੇ। 10% ਆਬਾਦੀ ਕਰੋਏਸ਼ੀਆ ਦੀ, ਕਰੋਏਸ਼ੀਆ ਦੀ ਸੋਕਰ ਦੀ ਟੀਮ ਫਾਈਨਲ ਖੇਡਿਆ ਸੀ ਅਰਜਨਟੀਨਾ ਨਾਲ। ਹਾਂਜੀ, ਹੁਣ ਜਿਉਂ ਜਿਉਂ ਪ੍ਰੋਗਰਾਮ ਕਿਉਂਕਿ ਆਖਰੀ ਪੜਾਅ ਵੱਲ ਜਾ ਰਿਹਾ ਔਰ ਮੇਰੀ ਰੋਚਕਤਾ ਵੱਧਦੀ ਜਾਂਦੀ ਹੈ, ਮੇਰੇ ਸਵਾਲ ਬਹੁਤ ਨੇ, ਮੇਰੇ ਜਹਿਨ 'ਚ ਇਹ ਵੀ ਗੱਲਾਂ ਆ ਰਹੀਆਂ ਨੇ ਕਿ ਆਹ ਵੀ ਪੁੱਛ ਲਾਂ, ਆਹ ਵੀ ਪੁੱਛ ਲਾਂ। ਚਲੋ ਖੈਰ, ਮੈਂ ਇੱਕ ਇੰਪੋਰਟੈਂਟ 'ਚ ਇਹ ਪੁੱਛਦਾ ਹੈ ਕਿ ਇਸ ਫਿਲਮ ਨੂੰ ਬਣਾਉਣ ਵਾਸਤੇ ਜਨਰਲ ਇੱਕ ਬਜਟ ਤੁਹਾਡਾ ਕਿੰਨਾ ਕੁ, ਤੁਸੀਂ ਇਹ ਜਿਹੜਾ ਹੌਸਲਾ ਕੀਤਾ? ਅਸੀਂ ਦੇਖੋ ਅਪਰੋਕਸੀਮੇਟਲੀ ਅਰਾਊਂਡ 4 ਕਰੋੜ ਦੇ ਲੱਗ ਤੱਕ ਹੈਗੇ ਜੀ, ਅਤੇ ਕੀ ਕਹਿੰਦੇ ਓਕੇ 4 ਕਰੋੜ 4 ਕਰੋੜ ਨਾਲ ਤੁਸੀਂ ਮੇਰੀਆਂ ਇਨਕਲੂਡਿੰਗ ਮੇਕਿੰਗ ਐਂਡ ਹਾਂਜੀ ਹਾਂਜੀ ਐਵਰੀਥਿੰਗ, ਕਿਉਂਕਿ ਤੁਸੀਂ ਮੇਰੀਆਂ ਉਹ ਸਾਰੀ ਜਿਹੜੀ ਉਤਸੁਕਤਾ ਨੂੰ ਵਧਾ ਦਿੱਤਾ ਹੈ, ਉਹ ਇਸ ਕਰਕੇ ਵਧਾ ਦਿੱਤਾ ਕਿਉਂਕਿ 4 ਕਰੋੜ ਰੁਪਈਆ ਤੁਸੀਂ ਲਾ ਦਿੱਤਾ ਹੈ ਔਰ ਤੁਸੀਂ ਆਪਣੀ ਮਿਹਨਤ ਕਰ ਰਹੇ ਹੋ ਕਿ ਸਾਡੇ ਬੱਚਿਆਂ ਨੂੰ ਇੱਕ ਮੈਸੇਜ ਚਲਿਆ ਜਾਵੇ। ਪਰ ਮੈਂ ਕੱਲ੍ਹ ਦੇਖ ਰਿਹਾ ਸੀ ਟਿਕਟੋਕ 'ਤੇ ਚੱਲ ਰਿਹਾ ਸੀ ਕਿ ਤੁਹਾਡੀ ਤਾਂ ਫਿਲਮ ਦੇ ਪੋਸਟਰ ਨੇ, ਤੁਸੀਂ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਹੋ, ਕੋਈ ਪੋਸਟਰ ਪੜੀ ਜਾਂਦਾ ਤੁਹਾਡੇ? ਹਾਂਜੀ ਬਾਜੀ, ਇਹ ਤਾਂ ਦੇਖੋ ਇਹ ਉਹਨਾਂ ਲਈ ਉਹਨਾਂ ਦਾ ਧੰਨਵਾਦ ਆ ਜਿਹੜਾ ਉਹਨਾਂ ਨੇ ਪਾੜੇ, ਅਤੇ ਬਹੁਤ ਹੈ ਨਾ ਕਹਿ ਲਓ ਵੀ ਉਹਨਾਂ ਦਾ ਹੁਣ ਕੀ ਕਹੀਏ, ਹੈ ਨਾ। ਦੇਖੋ ਕੋਈ ਬੰਦਾ ਜਦੋਂ ਉੱਪਰ ਨੂੰ ਜਾ ਰਿਹਾ ਹੁੰਦਾ, ਜਿਵੇਂ ਸਿੱਧੂ ਮੂਸੇਵਾਲੇ ਦੇ ਗਾਣਾ 'ਚ ਵੀ ਕਿਹਾ ਜਾਂਦਾ ਹੈ ਨਾ ਜੀ, ਅਤੇ ਸਾੜਾ ਨਹੀਂ ਹੁੰਦਾ ਹੈ ਨਾ, ਅਤੇ ਵੇਖ ਤਰੱਕੀ ਸਾੜਾ ਨਹੀਂ ਹੁੰਦਾ। ਸੋ ਉਹ ਤਰੱਕੀ ਦੇਖ ਕੇ ਇਹਨਾਂ ਤੋਂ ਰਸ ਨਹੀਂ ਆਈ। ਗੱਲ ਸੁਣੋ, ਅਸੀਂ ਕੌਰ ਸਿੰਘ 'ਤੇ ਫਿਲਮ ਬਣਾਈ, ਕਿਸੇ ਨੇ 1 ਰੁਪਏ ਦਿੱਤਾ ਉਹਨੂੰ ਜਾ ਕੇ? ਮੈਂ ਖੁਦ 8 ਲੱਖ ਰੁਪਏ ਦਿੱਤਾ ਜੀ ਉਹਨਾਂ ਨੂੰ ਜਾ ਕੇ, ਠੀਕ ਹੈ, ਹੈ ਨਾ ਜੀ। ਅਤੇ ਉਹਨੇ ਸਿਚੁਏਸ਼ਨ ਦੇਖ ਕੇ, ਜੇ ਅਸੀਂ ਕੋਈ ਚੰਗਾ ਕੰਮ ਕਰਦੇ ਹਾਂ, ਤੂੰ ਕੋਈ ਹੋਰ ਦਾ ਪੋਸਟਰ ਪੜ ਲਿਆ, ਸਿੰਗਰ ਦਾ ਨਹੀਂ ਪੜਿਆ ਕਿਸੇ ਦਾ, ਕਿ ਸਿੰਗਰ ਦਾ ਨਹੀਂ ਪੜਿਆ, ਸਿੰਗਰ ਦਾ ਵੀ ਪੜ ਲੈਂਦਾ, ਹੈ ਨਾ। ਸੋ ਇਸ ਕਰਕੇ ਜਿੱਥੇ ਦੇਖੋ ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ, ਪਰ ਮੈਂ ਸਮਝਦਾ ਕਿ ਅਖੀਰ ਦੇ ਵਿੱਚ ਤੁਹਾਨੂੰ ਦੋਵਾਂ ਭਰਾਵਾਂ ਨੂੰ ਪਹਿਲਾਂ ਤਾਂ ਸਟੂਡੀਓ 'ਚ ਤੁਸੀਂ ਆਏ ਔਰ ਇਸ ਇੰਡਸਟਰੀ ਵਾਸਤੇ ਇੱਕ ਤੁਸੀਂ ਨਵਾਂ ਰਸਤਾ ਚੁਣ ਕੇ, ਨਵਾਂ ਰਾਹ ਦਸ਼ੇਰੇ ਤੁਸੀਂ ਬਣੇ ਹੋ। ਰਾਜ ਜੀ, ਮੈਂ ਚਾਹੂੰਗਾ ਕਿ ਜਾਂਦੇ ਜਾਂਦੇ ਜਿਹੜਾ ਇੱਕ ਰਾਈਮ ਜਿਹੜੀ ਤੁਸੀਂ ਇਹ ਸਾਰੀ ਕੀਤੀ ਹੈ, ਇੱਕ ਦੀ ਲਾਈਨ ਫੇਰ ਸਾਂਝੀ ਕਰ ਲਓ ਤਾਂ ਜੋ ਫਿਰ ਰੰਗ ਜਾ ਉਹੀ ਫੇਰ ਬਣ ਜੇ। ਕੁਝ ਲੈਣਾ ਨਾ ਵੌਇਸ ਓਵਰ ਹੈ ਫਿਲਮ ਦੇ ਐਂਡ ਤੇ ਜਿੱਥੇ ਫਿਲਮ ਖਤਮ ਹੁੰਦੀ ਹੈ ਜੀ, ਤਾਂ ਉਹਦੇ ਨਾਲ ਇੱਕ ਫਿਲਮ ਦਾ ਤੁਹਾਨੂੰ ਨਿਚੋੜ ਜਿਹੜਾ ਆ, ਮੈਂ ਸਮਝਦਾ ਕਿ ਉਹ ਜੀ ਪਤਾ ਲੱਗ ਜਾਊਗਾ ਜੀ, ਕਿ ਗੋਲਡ ਮੈਡਲ ਪਦਮ ਸ਼੍ਰੀ ਅਰਜਨ ਅਵਾਰਡ ਦੀ ਬੋਲਣ ਲੱਗਿਆਂ ਤਾਂ ਜ਼ੁਬਾਨ ਭਾਵੇਂ ਸਹਿਜੇ ਹੀ ਬੋਲ ਜਾਂਦੀ ਹੈ, ਪਰ ਜਿਨ੍ਹਾਂ ਨੇ ਇਹ ਸਨਮਾਨ ਆਪਣੀ ਜ਼ਿੰਦਗੀ 'ਚ ਕਮਾਏ ਨੇ ਨਾ, ਉਹਨਾਂ ਦੀਆਂ ਅੱਖਾਂ 'ਚ ਉਨੀਂਦੇ ਨਹੀਂ ਰੜਕਦੇ, ਸੁਪਨੇ ਹੀ ਰੜਕਦੇ ਨੇ, ਅਤੇ ਜਿਨ੍ਹਾਂ ਨੇ ਚੰਨ ਫੜਨੇ ਹੋਣ ਉਹ ਤਿਤਲੀਆਂ ਮਗਰ ਨਹੀਂ ਭੱਜਦੇ, ਅਤੇ ਨਾਲੇ ਸਮਿਆਂ ਦੀ ਹਿੱਕ 'ਚ ਵੱਜਣ ਤੋਂ ਪਹਿਲਾਂ ਹਾਲਾਤਾਂ ਦੀ ਹਿੱਕ 'ਚ ਵੱਜਣਾ ਪੈਂਦਾ। ਸੋ ਬਕਸਰ ਕੌਰ ਸਿੰਘ ਦੀ ਕਹਾਣੀ ਇੱਕ ਚਪੇੜ ਆ ਢੀਠ ਹੋ ਚੁੱਕੇ ਸਮਾਜ ਦੇ ਮੂੰਹ 'ਤੇ, ਆਪਣੇ ਇਨਾਮ ਦੀ ਨਿਗੂਣੀ ਜੀ ਰਕਮ ਲੈਣ ਦੇ ਲਈ ਇੱਕ ਇੰਟਰਨੈਸ਼ਨਲ ਬੋਕਸਰ 35 ਸਾਲ ਸਰਕਾਰੀ ਬਾਬੂਆਂ ਦੇ ਧੱਕੇ ਖਾਂਦਾ ਹੈ। 35 ਸਾਲ ਇੱਕ ਇੰਟਰਨੈਸ਼ਨਲ ਬੋਕਸਰ, ਛੋਟੀ ਜਿਹੀ ਇੱਕ ਆਪਣੇ ਇਨਾਮ ਦੀ ਜਿਹੜੀ ਰਕਮ ਲੈਣ ਦੇ ਲਈ ਉਹ ਦਫ਼ਤਰਦਾਰ ਦਫ਼ਤਰ ਗੇੜੇ ਮਾਰਦਾ ਹੈ, ਪਰ ਉਹਨੂੰ ਉਹ ਰਕਮ ਨਹੀਂ ਮਿਲਦੀ। ਸੋ ਇਹ ਦੁਖਾਂਤ ਜਿਹੜਾ ਆ, ਬਹੁਤ ਖੂਬਸੂਰਤ ਇਹ ਫਿਲਮ ਦੇ ਵਿੱਚ ਬਾਖੂਬੀ ਤੁਹਾਨੂੰ ਪਤਾ ਲੱਗੂਗਾ ਕਿ ਸਾਡੇ ਨਾਇਕ ਕਿੱਦਾਂ ਸਿਸਟਮ ਨੇ ਅਣਗੌਲੇ ਕੀਤੇ। ਜਿੱਥੇ ਤਾਂ ਮੈਂ ਤੁਹਾਨੂੰ ਦੋਵਾਂ ਨੂੰ ਬਹੁਤ ਹੀ ਬੈਸਟ ਵਿਸ਼ਿਸ਼ ਦਿੰਦਾ ਕਿ ਪਰਮਾਤਮਾ ਕਰੇ ਤੁਹਾਡਾ ਇਸ ਪ੍ਰੋਜੈਕਟ ਨੂੰ, ਜਿਹੜਾ ਸਾਡੇ ਸਮਾਜ ਦੇ ਵਾਸਤੇ ਤੁਸੀਂ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਲਿਆ, ਉਸ ਨੂੰ ਬਹੁਤ ਤਰੱਕੀ ਮਿਲੇ ਔਰ ਇੱਕ ਮੈਸੇਜ ਆਵੇ ਸਮਾਜ 'ਚ। ਤੁਹਾਡਾ ਦੋਵਾਂ ਦਾ ਬਹੁਤ ਬਹੁਤ ਧੰਨਵਾਦ। ਥੈਂਕ ਯੂ, ਥੈਂਕ ਯੂ। ਅਤੇ ਇਹ ਤਾਂ ਸਨ ਪਦਮ ਸ਼੍ਰੀ ਕੌਰ ਸਿੰਘ ਦੀ ਸਮੁੱਚੀ ਟੀਮ, ਜਿਸ ਦੇ ਵਿੱਚ ਹੀਰੋ ਕਰਮ ਬਾਠ ਸਾਹਿਬ ਅਤੇ ਰਾਜ ਕਾਕੜਾ ਸਾਹਿਬ ਜਿਨ੍ਹਾਂ ਨੇ ਅਹਿਮ ਭੂਮਿਕਾ ਇਸ ਰੋਲ ਦੇ ਵਿੱਚ ਨਿਭਾਈ ਹੈ। ਉੱਥੇ ਜਾਂਦੇ ਜਾਂਦੇ ਇੱਕ ਸਵਾਲ ਵੀ ਖੜ੍ਹਾ ਕਰਕੇ ਗਏ ਆ ਕਿ ਐਡਾ ਵੱਡਾ ਇਨੀਸ਼ੀਏਟਿਵ ਲੈਣਾ ਹਰ ਬੰਦੇ ਦੇ ਬਸ ਦੀ ਗੱਲ ਨਹੀਂ ਹੁੰਦੀ, ਇਹ ਸਾਡੇ ਦਰਸ਼ਕਾਂ ਵਾਸਤੇ ਵੀ ਹੈ। ਅਸੀਂ ਚਾਹੁੰਦੇ ਹਾਂ ਕਿ ਸਮਾਜ ਦੇ ਵਿੱਚ ਤਬਦੀਲੀ ਆਵੇ, ਤਬਦੀਲੀ ਤਾਂ ਹੀ ਆਊਗੀ ਜਦੋਂ ਅਸੀਂ ਆਪਣੇ ਘਰ ਤੋਂ ਚੈਰਿਟੀ ਸ਼ੁਰੂ ਕਰਾਂਗੇ। ਸੋ ਜਿੱਥੇ ਇਸ ਫਿਲਮ ਦੇ ਲਈ ਇਸ ਟੀਮ ਵਧਾਈ ਦੀ ਪਾਤਰ ਹੈ, ਉੱਥੇ ਆਪਣਾ ਫਰਜ਼ ਵੀ ਨਾਲ ਬਣਦਾ ਕਿ ਅਸੀਂ ਆਪਣੇ ਵੱਲੋਂ ਕਿੰਨਾ ਕਿੰਨਾ ਸਹਿਯੋਗ ਇਹਨਾਂ ਫਿਲਮਾਂ ਦੇ ਵਿੱਚ ਪਾਇਆ। ਜਿਹੜੇ ਅਣਗੌਲੇ ਹੀਰੇ ਸੀ ਉਹਨਾਂ ਨੂੰ ਅੱਗੇ ਲਿਆਉਣ ਵਾਸਤੇ ਇਸ ਤਰ੍ਹਾਂ ਦੀਆਂ ਟੀਮਾਂ ਜਿਹੜੀਆਂ ਆਈਆਂ ਨੇ, ਉਹਨਾਂ ਦੇ ਲਈ ਆਪਾਂ ਕਿੰਨੇ ਕੁ ਖੜ੍ਹੇ ਹੋਏ ਹਾਂ, ਆਪਾਂ ਆਪਣੇ ਬੱਚਿਆਂ ਨੂੰ ਲੈ ਕੇ ਸਿਨੇਮੇ 'ਚ ਕਿੰਨਾ ਕੁ ਜਾ ਰਹੇ ਹਾਂ। ਸੋ ਇੱਥੇ ਬਣਦੀ ਡਿਊਟੀ ਆਪਣੇ 'ਤੇ ਵੀ ਆ ਕੇ ਖੜ੍ਹ ਜਾਂਦੀ ਹੈ। ਸੋ ਸਾਰਿਆਂ ਨੂੰ ਇਸ ਖਾਸ ਮੁਲਾਕਾਤ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਿਆ, ਆਪਣੇ ਮੈਸੇਜ ਸਾਡੇ ਕਮੈਂਟ ਬਾਕਸ 'ਚ ਕਰਕੇ ਸਾਨੂੰ ਜ਼ਰੂਰ ਦੱਸਿਓ, ਅਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।